ਕਹਿੰਦੇ ਕਬੱਡੀ ਦੇ ਖਿਡਾਰੀਆਂ ਨੂੰ ਚੰਗਾ ਗਰਾਊਂਡ ਚਾਹੀਦਾ ਤੇ ਕਲਾਕਾਰਾਂ ਲਈ ਵਧੀਆ ਸਾਊਂਡ ਚਾਹੀਦਾ। ਸੋ ਪੂਰੀ ਸਾਊਂਡ ਟੀਮ ਦਾ ਧੰਨਵਾਦ। ਕਹਿੰਦੇ ਜਿੱਦਾਂ ਕਬੱਡੀ ਦੇ ਖਿਡਾਰੀ ਨੂੰ ਚੰਗਾ ਗਰਾਊਂਡ ਚਾਹੀਦਾ ਹੈ ਤੇ ਕਲਾਕਾਰਾਂ ਲਈ ਵਧੀਆ ਸਾਊਂਡ ਚਾਹੀਦਾ ਹੈ। ਇੱਕ ਜ਼ਿੰਦਗੀ ਬਿਤਾਉਣ ਲਈ ਚੰਗਾ ਮੀਤ ਚਾਹੀਦਾ ਹੈ ਤੇ ਗੀਤਾਂ ਦੇ ਨਾਲ ਮਿੱਠਾ ਮਿੱਠਾ ਵੱਜਣਾ ਸੰਗੀਤ ਚਾਹੀਦਾ। ਸੋ ਸਾਰੇ ਸੰਗੀਤਮਈ ਪਰਿਵਾਰ ਦਾ ਧੰਨਵਾਦ। ਕਹਿੰਦੇ ਜਿਨ੍ਹਾਂ ਦੀ ਅੱਖ ਵਿੱਚ ਫਤਿਹ, ਉਹਨਾਂ ਦੀ ਲੱਖ ਵਿੱਚ ਫਤਿਹ, ਜਿਨ੍ਹਾਂ ਦੀ ਜ਼ਬਾਨ ਵਿੱਚ ਫਤਿਹ, ਉਹਨਾਂ ਦੀ ਜਹਾਨ ਵਿੱਚ ਫਤਿਹ, ਤੇ ਜਿਨ੍ਹਾਂ ਦੀਆਂ ਬੁੱਲਾਂ ਵਿੱਚ ਫਤਿਹ, ਉਹਨਾਂ ਦੀਆਂ ਕੁੱਲਾਂ ਵਿੱਚ ਫਤਿਹ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਬੀਬੀਆਂ ਬੈਠੀਆਂ, ਇੱਕ ਸ਼ੇਰ ਮੈਂ ਇਹਨਾਂ ਦੇ ਨਾਂ ਤੇ ਵੀ ਆਖੋ। ਕਹਿੰਦੇ ਜ਼ਾਲਮ ਲੋਕ ਕਹਿਣ ਆ ਧੀਆਂ ਬਲਾਵਾਂ ਹੁੰਦੀਆਂ, ਇਹ ਤਾਂ ਗਜ਼ਲਾਂ ਤੇ ਕਵਿਤਾਵਾਂ ਹੁੰਦੀਆਂ। ਜ਼ਿੰਦਗੀ ਭਰ ਦੇ ਜੋੜ ਰਿਸ਼ਤੇ ਦੇਖਣ ਨੂੰ ਚਾਰ ਕਲਾਵਾਂ ਹੁੰਦੀਆਂ ਨੇ। ਕਹਿੰਦੇ ਪੁੱਤਾਂ ਵਾਂਗੂ ਕਦੇ ਨਾ ਲੜਦੀਆਂ, ਤਾਂਹੀਓ ਵਿਹੜੇ ਵਿੱਚ ਠੰਡੀਆਂ ਛਾਵਾਂ ਹੁੰਦੀਆਂ ਨੇ। ਇਹ ਜ਼ਿੰਦਗੀ ਚ ਕਈ ਰੋਲ ਨਿਭਾਉਂਦੀਆਂ, ਕਦੇ ਬੇਟੀਆਂ, ਕਦੇ ਬਹੂਆਂ ਤੇ ਕਦੇ ਮਾਵਾਂ ਹੁੰਦੀਆਂ ਨੇ। ਉਦੋਂ ਦਾਜ ਦੀ ਵਲੀ ਚੜ੍ਹ ਜਾਂਦੀਆਂ ਨਿਮਾਣੀਆਂ, ਜਦ ਸਹੁਰੇ ਘਰ ਵਿੱਚ ਮਾਰਦੀਆਂ ਸਲਾਮਾਂ ਹੁੰਦੀਆਂ ਨੇ। ਜ਼ਾਲਮ ਲੋਕ ਕਹਿਣ ਧੀਆਂ ਤਾਂ ਬਲਾਵਾਂ ਹੁੰਦੀਆਂ ਨੇ। ਕਹਿੰਦੇ ਧੀਆਂ ਧਰੇਕਾਂ ਇਹ ਕੌੜੀਆਂ ਲੱਕੜਾਂ, ਇਹ ਸੜਸੜ ਵੰਡਣ ਹਾਸੇ, ਇਹ ਬਾਂਗ ਲਾਮਾ ਜ਼ਿੰਦਗੀ ਗੁਜ਼ਾਰਨ, ਕਦੇ ਉਸ ਪਾਸੇ ਦੇ ਕਦੇ ਉਸ ਪਾਸੇ। ਜਦੋਂ ਇਹ ਧੀਆਂ ਦਰਾਣੀਆਂ ਜਠਾਣੀਆਂ ਬਣ ਜਾਂਦੀਆਂ, ਨੁਪੁੱਤਿਆਂ ਦਾ ਬੈਰ ਉਦੋਂ ਸ਼ੁਰੂ ਹੁੰਦਾ। ਮੈਂ ਧੀਆਂ ਵਾਲੀ ਗੱਲ ਸੁਣਾਈ ਤੇ ਕਿਸੇ ਨੇ ਤਾੜੀ ਨਹੀਂ ਮਾਰੀ। ਹੁਣ ਤਾਂ ਮਾਰੋ ਨਾ ਮਾਰੋ, ਹੁਣ ਮੈਂ ਜਿਹੜੀ ਗੱਲ ਆਖੂਗੀ ਤਾੜੀ ਇੱਧਰੋਂ ਵੱਜੂ, ਤੁਹਾਡੇ ਪਿੱਸੂ ਪੈਣਗੇ। ਸੁਣਿਓ ਜੀ, ਕਹਿੰਦੇ ਭਾਈਆਂ ਭਾਈਆਂ ਵਿੱਚ ਕਦੇ ਫਰਕ ਨਹੀਂ ਹੁੰਦਾ, ਇਹ ਫਰਕ ਦਰਾਣੀਆਂ ਜਠਾਣੀਆਂ ਕਰਦੀਆਂ ਨੇ। ਹੱਥ ਮਿਲੇ ਥੱਕਿਆ ਟੁੱਟਿਆ ਬੰਦਾ ਜਦੋਂ ਕੰਮ ਤੋਂ ਘਰੇ ਆਵੇ, ਫਿਰ ਕੰਨ ਰਹਿੰਦੀ ਉਹਦੇ ਭਰਦੀਆਂ ਨੇ, ਇਹਨੇ ਉਹ ਕੀਤਾ, ਇਹਨੂੰ ਪੁੱਤਾਂ ਦੀ ਨੇ ਉਹਨੇ ਆਹ ਕੀਤਾ। ਇੱਕ ਦੂਜੀ ਨਾਲ ਰਹਿੰਦੀਆਂ ਲੜਦੀਆਂ ਨੇ, ਫਿਰ ਬੱਚਿਆਂ ਵੀ ਦੀ ਦੇਣ ਗਾਲਾਂ ਅੰਦਰੋਂ ਅੰਦਰੀ ਰਹਿੰਦੀਆਂ, ਇੱਕ ਦੂਜੀ ਤੇ ਸੜਦੀਆਂ ਨੇ। ਤੇ ਜੰਮੂ ਢਾਣੀ ਵਾਲੇ ਜਦੋਂ ਇਹ ਅੱਡੋ ਹੋ ਜਾਣ, ਫਿਰ ਇਹੀ ਕੰਧਾਂ ਤੇ ਚੜ੍ਹ ਚੜ੍ਹ ਕੇ ਇੱਕ ਦੂਜੇ ਨਾਲ ਗੱਲਾਂ ਕਰਦੀਆਂ। ਪਿਆਰ ਮੁਹੱਬਤ ਨਾਲ ਰਿਹਾ ਕਰੋ। ਲੈ ਜਿਹੜੀਆਂ ਮੇਰੀਆਂ ਨਵੀਆਂ ਧੀਆਂ, ਨਵੀਆਂ ਨਵੀਆਂ ਵਹੁਟੀਆਂ ਬਣੀਆਂ ਤੇ ਚਾਰ ਜਮਾਤਾਂ ਪੜ੍ਹੀਆਂ, ਉਹਨਾਂ ਨੂੰ ਮੇਰੀ ਬੇਨਤੀ ਹੈ, ਜੇ ਤੁਸੀਂ ਸੱਸਾਂ ਨੂੰ ਮਾਵਾਂ ਤੋਂ ਵੱਧ ਪਿਆਰ ਕਰਦੀਆਂ, ਇੱਕ ਤਾੜੀ ਸੱਸਾਂ ਲਈ ਲਾਓ। ਹਾਂ, ਨਵੀਂ ਧੀ ਪਿਆਰ ਕਰਦੀ ਹੈ। ਹੁਣ ਜਿਹੜੀਆਂ ਮੇਰੇ ਵਰਗੀਆਂ 70 ਸਾਲ ਦੀਆਂ ਬੈਠੀਆਂ, ਜੇ ਤੁਸੀਂ ਨੋਹਾਂ ਨੂੰ ਧੀਆਂ ਤੋਂ ਵੱਧ ਪਿਆਰ ਕਰਦੀਆਂ, ਇੱਕ ਤਾੜੀ ਤੁਸੀਂ ਨੋਹਾਂ ਲਈ ਲਾ ਕੇ ਦੇਖੋ। ਦੇਖੋ ਜੀ, ਚਾਰ ਕਤਾੜੀਆਂ ਵੱਜੀਆਂ, ਐਡੀਆਂ ਚੰਦਰੀਆਂ ਕਹਿੰਦੀ ਕਲੈਣੀਆਂ ਨਾਲ ਬੈਠੀਆਂ, ਕਿੱਥੋਂ ਤਾੜੀ ਮਾਰ ਕੇ। ਹੁਣ ਮੈਂ ਤੁਹਾਡੀ ਵਰਖ ਕਰ ਲੈਣੀ ਹੈ, ਆਪਦੇ ਕਾਲਜ ਦੇ ਹੱਥ ਰੱਖ ਲਓ। ਹੁਣ ਉਹ ਸੱਜਣ ਤਾੜੀ ਮਾਰਿਓ ਜਿਹੜੇ ਆਪਣੀ ਬੋਡੀ ਤੋਂ ਨਹੀਂ ਡਰਦੇ। ਸੋ ਪਿੰਡਾਂ 'ਚ ਕੀ, ਸ਼ਹਿਰਾਂ 'ਚ ਕੀ, ਜਿੱਥੇ ਦੋ ਭਾਂਡੇ ਹੁਣ ਸਰਦਾਰ ਜੀ ਖੜਕੀ ਜਾਂਦੇ ਨੋ ਸੱਸ, ਸਾਡੇ ਤੇ ਪਰਸੋਂ ਚੌਥੇ ਐਡੀ ਚੰਦਰੀ ਨੋ, ਸੱਸ ਨਾਲ ਨਹੀਂ ਲੜੀ ਸਹੁਰੇ ਦੇ ਗੱਲ ਪੈ ਗਈ, ਤੇ ਲੜਾਈ ਕਿੱਥੋਂ ਸ਼ੁਰੂ ਹੋਈ, ਕਿਤੇ ਬਾਪੂ ਜੀ ਆਪਣੇ ਪੋਤੇ ਨਾਲ 100-100 ਲਾਡ ਲੜਾ ਰਹੇ ਸੀ, ਬਾਪੂ ਦੀ ਨਿਗਾਹ ਕਮਜ਼ੋਰ, ਪੋਤਾ ਡਿੱਗ ਪਿਆ ਥੱਲੇ, ਗੁੱਸੇ ਵਿੱਚ ਆ ਕੇ ਛੋਟੀ ਨੂੰਹ ਨੇ ਪਾ ਦਿੱਤੇ ਤਰ ਥੱਲੇ, ਘੁੰਡ ਕੱਢ ਕੇ ਕਹਿੰਦੀ ਬਾਪੂ ਜੀ ਵੱਡੇ ਵੱਲ ਰਹੀ, ਸਾਡੇ ਘਰੇ ਨਾ ਆਈ ਤੇ ਪੁੱਤ ਮੇਰੇ ਨੂੰ ਹੱਥ ਨਾ ਲਾਈ। ਅੱਗੋਂ ਫਿਰ ਬਾਪੂ ਤਾਂ ਕੀ ਸਰਿਆ, ਛੋਟੀ ਨੂੰਹ ਦੀ ਅੱਖਾਂ ਖੜ ਗਈਆਂ। ਬਾਪੂ ਕਹਿੰਦਾ ਨੂੰਹ ਰਾਣੀਏ ਖੜੀ ਖੜੋਤੀ ਸੁਣ, ਨੀ ਮੈਂ 100 ਤੇਰੀ ਖਾਣਾ, ਤੂੰ ਮੇਰੀ ਖਾਈ। ਕਹਿੰਦੇ ਕੱਲ ਤੋਂ ਬਾਅਦ ਮੈਂ ਤੇਰੇ ਪੁੱਤ ਨੂੰ ਹੱਥ ਨਹੀਂ ਲਾਉਂਦਾ, ਤੂੰ ਮੇਰੇ ਨੂੰ ਨਾ ਲਾਈ, ਕਰਸਾ ਬਰਾਬਰ। ਸੋ ਬਾਪੂ ਬਾਪੂ ਹੀ ਹੁੰਦਾ ਹੈ। ਕਹਿੰਦੇ ਉਹ ਘਰ ਸਵਰਗਾਂ ਦੇ ਤੁੱਲ ਬਣ ਜਾਂਦਾ, ਉਹ ਘਰ ਸਵਰਗਾਂ ਦੇ ਤੁੱਲ ਬਣ ਜਾਂਦਾ ਜਿਹੜੇ ਘਰ ਵਿੱਚ ਰਹਿੰਦਾ ਇਕੱਠਾ ਪਰਿਵਾਰ ਬਾਪੂ ਦਾ, ਨੂੰਹਾਂ ਧੀਆਂ ਆਖੇ ਲੱਗਣ ਤੇ ਪੋਤਰਾ ਵੀ ਆ ਗਿਆ ਕਾਰ ਬਾਪੂ ਦਾ। ਕਹਿੰਦੇ ਮੰਦਰ ਮਸੀਤ
गुरु घर जान दा ता फायदा तुसी घरे भी करो सत्कार बापू दा कहिंदे उस घर विच बरकत कित्थों हो ते जेड़े घर विच ढहिंदा मंजा बार बापू दा। सो मां बाप दी इज्जत करिया करो जिहदे घरे मां बाप है ते सब तो वड्डा दुनिया दा तीर्थ स्थान वाले आपदे घरे है उहनूं बाहर जाण दी लोड़ नहीं पैंदी। सो समा कलयुग दा आ गया सी एक एनआरआई पैसे दे जोर ते शहरां च बिरधा आश्रम बनांदे आ पर उहनां नूं इह नहीं पता भी मां बाप मुल नहीं खरीदे जांदे। समा कलयुग दा है कहिंदे ना इत्थे कोई गुरु दा ना कोई पीर दा समा कलयुग आ गया अखीर दा। मुंडा सी ठेकेदारां दा पुल शर्म खा के पानी विच डुब मरिया पुल शर्म खा के पानी विच डुब मरिया मुंडा सी ठेकेदारां दा ते महंदरा वजीर दा। सो इत्थे आके गल मुक जांदी है कहिंदे बिरधा आश्रम वाले लैण आए चंदा कोई अदा कणक ले जो कोई अदा घ्यो ले जो। एक गरीब बंदा फलां दी रेहड़ी लाउण वाला कहिंदा केले ले जो स्यो ले जो। एक तनार सेठ ने खाली चेक अगे रख दिता जो चाहिदा भर के ओ ले जो। एक मेरे पुत्त ने हथ जोड़ बेनती कीती बिरध आश्रम वाले अगे कहिंदा साडा दान मेरा विच ना आ जो मेरी मां ले जो ती मेरा प्यो ले जो मेरी मां ले जो मेरा प्यो ले जो। यह कलयुग दियां निशानियां है। सो नाल ही आपां गीतां दा सिलसिला जारी रखदे हां विच विच मैं टाइम चकदे रहूंगी हां जदों दी मैं आई है ऐदी निगाह की होया है चंग वो मां मच जा नु पुत्तां दा इत्थे टावर लाई बैठा ये आल हंग लिया तू भी हसदा सी अगे चाची ने मैनूं पड़ देणा कहा सी अगे तेरा नाला निकलिया पिया ते मैं कहा जिद्दे तेरी भूआ निकली सी मैं की बोली सी अगो मर जा मैनू आता चाची निकली नहीं भजी सी मैं किए क्या जिम्मे स्कूल मुंडे कुड़े भजदे है पीटी उषा भजदी है क्या मेरी भू आए भजी सी मैं मुड़े आऊगी क्या कदों मैं जो नाला तेरा पतंदर फिका हो गया। हाँ जी